ਤੈਨੂੰ ਮਨਾ ਕੀਤਾ ਹੈ, ਸਾਨੂੰ ਮਨਾ ਨੀ ਕੀਤਾ ਯਾ, ਮਤਲਬ ਹਾਲਾਤ ਬਾਬਾ ਹੋਇਆ ਛੱਲਾ ਮੇਰਾ ਜੀ ਡੋਲਾ ਖਰਾ ਜਾਂਦਾ ਕਿ ਨਹੀਂ ਤੈਨੂੰ, ਤੈਨੂੰ ਮੈਂ ਦੱਸਾਂ ਖਲੋ ਉਹ ਕਿਹੜਾ ਬਾਗ ਚ ਉਹ ਹੈਲੋ ਚੋਰੀ ਨੇ ਕਿਹਾ ਵੀ ਬਾਗ ਚ ਪੱਠੇ ਨਾ ਵੱਢਿਆ ਕਰੋ ਫੇਰ ਆ ਜਾਂਦੇ ਇੱਥੇ ਮੁਕਤੇ ਛੱਲਾ ਮੇਰਾ ਜੀ ਡੋਲਾ ਕੋਈ ਪੱਖੀਆਂ ਦਾ ਜੋੜਾ ਏ ਛੱਲਾ ਮੇਰਾ ਜੀ ਡੋਲਾ ਉਹ ਕਿੱਧਰ ਮੂੰਹ ਚੱਕਿਆ ਬਾਬਾ ਨਹਾਉਣ ਆਇਆ ਨਹਾਉਣ ਨੀ ਆਇਆ ਚਲੋ ਮੇਰਾ ਪੁੱਤ ਪਿੱਛੇ ਚਲੋ ਨਹਾ ਲੈਂਦੇ ਯਾਰ ਬਾਬਾ ਨਹੀਂ ਤੂੰ ਚੱਲ ਮੇਰਾ ਪੁੱਤ ਚੋਰੀ ਨੀ ਬੋਲਣਾ ਚੱਲ ਸ਼ਾਬਾਸ਼ ਓ ਯਾਰ ਨਹਾ ਲੈਂਦੇ ਨਹਾ ਲੈਂਦੇ ਉੱਥੇ ਪਹਿਲੀ ਫੇਰੀ ਨਹਾਉਣ ਆਇਆ ਘਰ ਕਦੀ ਨੀ ਨਹਾਤਾ ਤੂੰ ਤੇਰੀ ਛੇੜ ਆ ਨਹਾਉਣਾ ਤੂੰ ਆਪ ਵੀ ਕਦੀ ਨਹਾ ਲਿਆ ਉਹ ਤੇ ਟੂਵਲ ਚੋਰੀ ਨੇ ਚਲਾਇਆ ਵਾ ਫਸਲ ਨੂੰ ਪਾਣੀ ਜਾਣ ਦਿਆ ਤੂੰ ਜਾ ਉਹਨੇ ਆਣ ਕੇ ਮੈਨੂੰ ਵੀ ਬੋਲਣਾ ਉਹ ਮੈਨੂੰ ਮਨਾ ਕਰਕੇ ਗਿਆ ਕਿਸੇ ਨਦਾਨ ਨਹਾਉਣ ਦੇ ਸਾਨੂੰ ਮਨਾ ਨੀ ਕਰਦਾ ਅਸੀਂ ਕਈ ਫੇਰੀ ਆਏ ਨਹਾਉਣ ਯਾਰ ਤੈਨੂੰ ਕਿਹਾ ਨੇ ਤੂੰ ਚੱਲ ਜਾ ਚੋਰੀ ਨੂੰ ਮਨਾ ਕਰਦਾ ਏਡਾ ਤੂੰ ਚੋਰੀ ਤੇ ਫਰਮਾ ਬਰਦਾਰ ਬਾਬਾ ਨਾ ਲੈਂਦੇ ਯਾਰ ਚੋਰੀ ਨੇ ਮਨਾ ਕੀਤਾ ਤੂੰ ਕਿਉਂ ਨੀ ਹਟਦਾ ਹੈਗਾ ਚੱਲ ਜਾ ਬਾਬਾ ਤੈਨੂੰ ਮਨਾ ਕੀਤਾ ਹੈ ਸਾਨੂੰ ਮਨਾ ਨਹੀਂ ਕੀਤਾ ਯਾਰ ਉਹ ਨਹੀਂ ਸਾਰਿਆਂ ਨੂੰ ਮਨਾ ਕੀਤਾ ਚੱਲ ਮੇਰਾ ਪੁੱਤ ਘਰ ਚੱਲ ਆਪਣੇ ਤੇਰੀ ਮਾਂ ਡੇਕਦੀ ਹੋ ਚੱਲ ਬਾਬਾ ਮੈਂ ਇੱਕ ਤਾਰੀ ਲਾ ਕੇ ਚੱਲ ਜਾਣਾ ਤੈਨੂੰ ਮੈਂ ਆਪ ਨਾ ਫੜ ਕੇ ਨਾਲ ਆਵਾਂ ਜਾ ਚੱਲ ਜਾ ਦਫਾ ਹੋ ਜਾ ਕਿਤੇ ਪਾਸੇ ਐਡੀ ਤੂੰ ਤਾਰੀ ਲਾਉਣੀ ਆ ਉਹ ਯਾਰ ਏਦਾਂ ਹੁਣ ਸਾਰਾ ਪਿੰਡ ਗੰਦਾ ਫਿਰੇ ਨਹਾਵੇ ਨਾ ਇਹ ਕਿਹੜੀ ਟੂਵਲ ਗਨਾਹ ਧੋਂਦਾ ਵਾ ਸਾਰਾ ਪਿੰਡ ਇੱਥੇ ਆ ਕੇ ਮਰਨਾ ਨਹਾਉਣਾ ਵੇਖ ਲੈ ਤੂੰ ਮਨਹੂਸਤ ਪਾਤੀ ਵੀ ਬੰਦ ਹੋ ਉਹ ਤਾਂ ਤੇਰੀ ਆਉਣ ਨਾਲ ਬੰਦ ਹੋਇਆ ਉਹ ਕਹਿੰਦਾ ਮੈਨੂੰ ਨਹਾਉਣਾ ਹੀ ਏਦਾਂ ਪਨੌਤੀ ਬੰਦੇ ਨੂੰ ਮੈਂ ਨਹਾਉਣਾ ਹੈਗਾ ਤਾਂ ਚੱਲ ਜਾ ਬੰਦ ਕਿਉਂ ਹੋਇਆ ਇਹ ਉਹ ਤਾਂ ਇਹ ਸੋਲਰ ਤੇ ਇਹਦਾ ਚੱਲਦਾ ਤਾਂ ਕਿਉਂ ਨੀ ਤੂੰ ਚੱਲਦਾ ਹੈਗਾ ਯਾਰ ਕੀ ਤੂੰ ਨਹਾਉਣ ਤੂੰ ਆਪ ਵੀ ਨਹਾਉਂਦਾ ਨੀ ਤਾਂ ਕਿਸੇ ਹੋਰ ਨੂੰ ਵੀ ਨੀ ਨਹਾਉਣ ਦੇਣਾ ਮੈਂ ਪੁੱਤ ਮਨਾ ਕੀਤਾ ਤੂੰ ਕਿਉਂ ਮੇਰਾ ਦਿਮਾਗ ਚੱਟਣ ਦਿਆ ਚੱਲ ਜਾ ਮੈਂ ਤੇਰੇ ਕੋਲ ਸ਼ੈ ਮਾਰ ਦੇਣੀ ਹੈ ਚੱਲ ਜਾ ਬਾਬਾ ਉਹ ਵੀ ਪਾਣੀ ਪੀਣ ਦਿਆ ਯਾਰ ਉਹ ਯਾਰ ਉਹ ਮੁਲਾਜ਼ਮ ਬੰਦਾ ਵਾ ਉਹਨੂੰ ਪੀ ਲੈਣ ਦੇ ਤੂੰ ਪਾਣੀ ਤੂੰ ਜਾਣ ਦੇ ਪਾਣੀ ਪੀਣ ਦੇ ਉਹ ਕਿਹੜੀ ਨਹਾਉਣ ਦਿਆ ਵਾ ਚੱਲ ਨਹਾ ਲੈਂਦੇ ਮੈਨੂੰ ਯਾਰ ਉਹ ਚੋਰੀ ਨੇ ਮਨਾ ਕੀਤਾ ਹੋਇਆ ਚੋਰੀ ਆਊਗਾ ਉਹਦੇ ਸਾਹਮਣੇ ਅੱਖਾਂ ਸਾਹਮਣੇ ਨਹਾ ਲਈ ਜਿੰਨਾ ਮਰਜ਼ੀ ਨਹਾਉਣਾ ਯਾਰ ਚੋਰੀ ਹੁਣ ਸਾਲ ਨਾ ਆਵੇ ਮੈਂ ਗੰਦਾ ਹੀ ਫਿਰੀ ਆ ਵਾ ਪਹਿਲੋਂ ਤੂੰ ਕਿਹੜੀ ਬੋਸਕੀ ਬਾਗ ਫੇਰ ਦਿਆ ਵਾ ਜਿਹੜਾ ਗੰਦਾ ਫੇਰਨਾ ਤੂੰ ਨਹਾ ਲੈਂਦੇ ਯਾਰ ਚੋਰੀ ਨੇ ਯਾਰ ਇਹ ਪਾਣੀ ਨਾ ਫਸਲਾਂ ਦੇ ਵਾਸਤੇ ਰੱਖਿਆ ਚੱਲ ਜਾ ਪਰਾਂ ਮੈਂ ਤੇਰੇ ਮਾਰ ਦੇਣੀ ਸੋਟੀ ਪੁੱਤ ਪਾਣੀ ਨਾ ਫਸਲਾਂ ਨੂੰ ਜਾਂਦਾ ਫਸਲਾਂ ਨੇ ਲਾਉਣ ਵਾਸਤੇ ਰੱਖਿਆ ਨਹਾਉਣ ਵਾਸਤੇ ਰੱਖਿਆ ਘਰ ਕੀ ਨਲਕੇ ਟੂਬਾ ਹੈ ਨੀ ਯਾਰ ਕੀ ਪਾਣੀ ਗੰਦਾ ਹੋ ਚੱਲਾ ਪਾਣੀ ਗੰਦਾ ਨੀ ਇਹ ਇੱਥੇ ਨਹਾਉਣ ਦੇਣਾ ਚੋਰੀ ਨੇ ਮਨਾ ਕੀਤਾ ਹੋਇਆ ਵਾ ਸਹੀ ਹੈ ਨਾ ਇੱਥੇ ਸ਼ਹਿਰੀ ਮੁੰਡੇ ਆਏ ਸੀਗੇ ਉਹ ਆਏ ਇੱਥੇ ਆਣ ਕੇ ਅੰਬ ਲਿਆਏ ਨਾਲ ਮਿੱਠੇ ਲਿਆਏ ਨਹਾਤੇ ਨਹਾ ਕੇ ਇੱਥੇ ਗੰਦ ਪਾ ਕੇ ਚਲੇ ਗਏ ਛਿੱਲੜ ਖਰਾਬ ਕੇ ਅੱਛਾ ਚੋਰੀ ਨੇ ਮਨਾ ਕੀਤਾ ਹੋਇਆ ਉਹ ਕਹਿੰਦਾ ਇੱਥੇ ਕੋਈ ਸ਼ਹਿਰੀ ਬੱਚਾ ਨਾ ਆਵੇ ਚੋਰੀ ਮੇਰੇ ਕੋਲ ਕਿਹੜਾ ਨਾ ਅੰਬਾਂ ਦੇ ਨਾ ਕੋਈ ਮਿੱਠੇ ਮੁੱਠੇ ਹੈ ਉਹ ਤੂੰ ਬਗੈਰ ਹੀ ਛਾਵਾਂ ਤੂੰ ਆ ਗਿਆ ਹੈ ਬਾਬਾ ਚੱਲ ਨਹਾਉਣ ਨੀ ਦੇਣਾ ਮਾੜਾ ਮੂੰਹ ਹੱਥੋਂ ਲੈਂਦੇ ਮੇਰੇ ਨੇੜੇ ਲੱਗਿਆ ਨਾ ਮੈਂ ਤੇਰੇ ਕੋਈ ਸ਼ੈ ਭਾਂਦਣੀ ਮੈਂ ਤੇਰੇ ਨੇੜੇ ਕਾਹਦੇ ਲੱਗਣਾ ਮੈਂ ਪਾਣੀ ਦੇ ਨੇੜੇ ਲੱਗਣਾ ਨਹੀਂ ਪਾਣੀ ਦੇ ਨੇੜੇ ਵੀ ਨਹੀਂ ਲੱਗਣਾ ਜਾ ਗੱਲ ਤਾਂ ਕਰਨਾ ਪਾਣੀ ਕਰੰਟ ਮਾਰਦਾ ਨੇੜੇ ਕਰੰਟੀ ਮਾਰਦਾ ਜੇ ਚੱਲਿਆ ਮੇਰਾ ਭੁੱਤ ਜਾ ਚੱਲ ਯਾਰ ਬਾਬਾ ਗੱਲ ਤੇ ਥੋੜੀ ਤਮੀਜ਼ ਨਾ ਕਰ ਲਾ ਯਾਰ ਤਮੀਜ਼ ਨਾ ਤੂੰ ਏਡਾ ਮੇਰਾ ਪੀਰ ਜਾ ਚੱਲ ਜਾ ਦੇਖੋ ਪਾਣੀ ਗੰਦਾ ਕਰਾਉਣਾ ਫਿਰ ਦੇ ਬਜਰੀ ਕੁੱਟਣ ਵਾਲਾ ਥੋੜੇ ਵਰਗਾ ਨਹਾਉਣਾ ਆ ਗਿਆ ਟੂਵਲ ਤੇ ਯਾਰ ਨਹਾ ਲਾਂਗੇ ਕੁਛ ਨੀ ਹੋਣ ਲੱਗਾ ਇੱਥੇ ਕਿਹੜਾ
ਉਹਨੇ ਮਨਾ ਕੀਤਾ ਆ ਮਾੜਾ ਜਿਹਾ ਗਿੱਲਾ ਹੋ ਤੈਨੂੰ ਕਿਹਾ ਨੀ ਤੂੰ ਹਟਦਾ ਨੀ ਟਾਲਦਾ ਨੀ ਤੂੰ ਕਰੰਟ ਮਾਰਦਾ ਜਿਹੜਾ ਤੂੰ ਮੈਨੂੰ ਏਦਾਂ ਵੱਢਣ ਪੈ ਰਿਹਾ ਇਹ ਜੁੱਤੀਆਂ ਵੀ ਮਾਰਦਾ ਵਿੱਚ ਬੜਿਆ ਦਾ ਜੁੱਤੀਆਂ ਤੋਂ ਕਾਹਤੋਂ ਮਾਰਨੀ ਸਾਰਾ ਪਿੰਡ ਆ ਕੇ ਨਹਾ ਕੇ ਜਾਂਦਾ ਉਦੋਂ ਤੁਹਾਨੂੰ ਯਾਦ ਨੀ ਉਹਨਾਂ ਵਾਰੀ ਤੁਹਾਨੂੰ ਯਾਦ ਆ ਜਾਂਦਾ ਪਿੰਡ ਨੀ ਨਹਾ ਕੇ ਜਾਂਦਾ ਇੱਥੇ ਜਿੰਨਾ ਚਿਰ ਮੈਂ ਨਾ ਮੈਂ ਕਿਸੇ ਨੂੰ ਨਹਾਉਣ ਨੀ ਦੇਣਾ ਚੋਰੇ ਨੇ ਮੈਨੂੰ ਜ਼ਿਆਦਾ ਦਿੱਤੀ ਤਾਂ ਕਿਸੇ ਨੂੰ ਨਹਾਉਣ ਨਾ ਦੇ ਕੀ ਤੂੰ ਆ ਰਿਹਾ ਵੱਡਾ ਖਰੀਦ ਰਿਹਾ ਚੇਅਰਮੈਨ ਤੂੰ ਟੂਲ ਖਰੀਦ ਲਿਆ ਮੈਂ ਨਾ ਖਰੀਦਿਆ ਵੇ ਚੋਰੀ ਦਾ ਤੂੰ ਅਗਲਾ ਕਹਿ ਗਿਆ ਗੁਆਂਢ ਕੇ ਮੈਨੂੰ ਬੋਲੂ ਸਾਡਾ ਨੂੰ ਪਾਣੀ ਜਾ ਰਿਹਾ ਉੱਧਰ ਖੂਹ ਦੇ ਅੰਦਰ ਮੋਟਰ ਸਾਰੀ ਚੋਰੀ ਤੇ ਕੁਛ ਨੀ ਕਹਿੰਦਾ ਤੂੰ ਆ ਵੱਖਰਾ ਨਵਾਬ ਬਣਿਆ ਹੋਇਆ ਉਹ ਚੋਰੀ ਬਹੁਤ ਕੁਛ ਕਹਿੰਦਾ ਮੈਨੂੰ ਚੋਰਾਂ ਵਰਗੀ ਸ਼ਕਲ ਆ ਤੇਰੀ ਮੈਨੂੰ ਤੇ ਤੂੰ ਚੋਕ ਸ਼ਕਲ ਲੱਗਣ ਦਿਆ ਆ ਮਾਲਕ ਇਵੇਂ ਬਣਿਆ ਆ ਪੱਲੇ ਤੇਰੇ ਟਕਾ ਨੀ ਹੈਗਾ ਪੱਲੇ ਟਕਣਾ ਤੂੰ ਮੈਨੂੰ ਵੇਚਣ ਚੱਲਾਂ ਤੈਨੂੰ ਕਿਹਾ ਕਾਕਾ ਹਟ ਜਾ ਤੂੰ ਕਿਉਂ ਨੀ ਟਾਲਦਾ ਹੈਗਾ ਯਾਰ ਬਾਬਾ ਤੇਰਾ ਮਸਲਾ ਕੀ ਆ ਮੇਰਾ ਮਸਲਾ ਜਿਹੜਾ ਤੂੰ ਖਾਲੀ ਨੀ ਕਰ ਸਕਦਾ ਜੇ ਚੱਲ ਜਾ ਤੂੰ ਨਾ ਕਿਉਂ ਨੀ ਦਿੰਦਾ ਕਿ ਤੇਰੀ ਛੇੜ ਆ ਤੇਰੀ ਆਪ ਨੀ ਤੂੰ ਨਾਤਾ ਮੈਨੂੰ ਤਾਂ ਲਾ ਮੇਰੀ ਛੇੜ ਆ ਮੈਂ ਨਹੀਂ ਨਹਾਉਣ ਦਿੰਦਾ ਜਾ ਚੱਲ ਜਾ ਪਾਣੀ ਝੋਨੇ ਲੱਗਣ ਦੇ ਐਵੇਂ ਤੇਰੇ ਜਰਾ ਸਿੰਘ ਵਿੱਚ ਪੈ ਗਏ ਸਾਡੀ ਫਸਲ ਨਾ ਹੋ ਫੇਰ ਆ ਦੇ ਹੋਰ ਜੇ ਮੈਨੂੰ ਬੋਲੇ ਗੰਦ ਮਾਤਾ ਵਿੱਚ ਮੈਨੂੰ ਖਾਏ ਹੋ ਫਿਰ ਮੈਨੂੰ ਨਾ ਲਾਂਦੇ ਉੱਥੇ ਨਾ ਲੈਣਾ ਸੀ ਮਹੀਨਿਆਂ ਤੋਂ ਪਤਾ ਨੀ ਕਦੋਂ ਦਾ ਨਹਾਤਾ ਮੈਂ ਇੱਥੇ ਨਹਾਉਣਾ ਸੀ ਤੂੰ ਨਹਾਉਣ ਤੇ ਘਰ ਕੀ ਗੱਲ ਪੰਪ ਤਲਾਬ ਕੱਢਦੇ ਆ ਕੰਮ ਤਾਂ ਹੈ ਨੀ ਸਾਡੇ ਘਰ ਬੜੀ ਚੰਗੀ ਚਾਚੀ ਸੀ ਸਾਡੀ ਚੰਗੀ ਆ ਪਰੋਠੇ ਬਣਾ ਬਣਾ ਚੰਗੀ ਆ ਚਾਚੀ ਸਾਡੀ ਚਾਚੀ ਹਜੇ ਵੀ ਚੰਗੀ ਤੇ ਘਰੇ ਫਿਰਦੀ ਆ ਤੂੰ ਮਨਾਉਣਾ ਕਿ ਮਾਰਨ ਮਾਰਨ ਨੀ ਅੱਲਾ ਉਹਨੂੰ ਲੰਮੀ ਉਮਰ ਦੇਵੇ ਉਹਨੇ ਤਾਂ ਬੇਚਾਰੀ ਲੰਮੀ ਉਮਰ ਦੇਵੇ ਉਹਨੇ ਤਾਂ ਬੇਚਾਰੀ ਨੇ ਕਦੀ ਸਾਨੂੰ ਨਾ ਨੀ ਕੀਤੀ ਪਰਾਠੇ ਲੱਸੀ ਹਰ ਸ਼ੈ ਬਹਿ ਕੇ ਤੂੰ ਇੱਕ ਗੰਦੀ ਨਸਲ ਦਾ ਗੰਦੀ ਨਸਲ ਦਾ ਤੇਰੀ ਚਾਚਾ ਨਾ ਲੈਣ ਦੇ ਯਾਰ ਉਹ ਯਾਰ ਨਹੀਂ ਨਹਾਉਣ ਦਾ ਜਾ ਚੱਲ ਜਾ ਮੈਂ ਤੇਰੇ ਆ ਸਿਰ ਚ ਇੱਟ ਮਾਰ ਦੇਣੀ ਤੂੰ ਇੱਟ ਮਾਰ ਦੇਣੀ ਤੇ ਚੱਲ ਜਾ ਮੈਂ ਤੇਰੇ ਮਾਰ ਦੇਣੀ ਤੇ ਚੱਲ ਜਾ ਜਾ ਚੱਲ ਜਾ ਚੱਲ ਜਾ ਕਿਤੇ ਪਾਸੇ ਚੱਲ ਜਾ ਬਾਬਾ ਹੁਣ ਤੇ ਅੱਧਾ ਕਿ ਗਿੱਲਾ ਥੋੜਾ ਜਿਹਾ ਰਹਿ ਗਿਆ ਪਰੇ ਹੋਰ ਨਾਲ ਖਾਲੇ ਦੇ ਵਿੱਚ ਇੱਥੇ ਨਹੀਂ ਨਹਾਉਣ ਦੇਣਾ ਮੈਂ ਯਾਰ ਇੰਨਾ ਗਿੱਲਾ ਤੂੰ ਕਰਤਾ ਇੰਨਾ ਇੱਕ ਚੁੱਡੀ ਲਾ ਲਾਂਦੇ ਉਹ ਤਾਂ ਉੱਥੇ ਖਾਲੇ ਜੇ ਨਾਲਾ ਦਾ ਤੇਰੇ ਜਰਾ ਸਿੰਘ ਤਾਂ ਪਰੇ ਰੁਣਗੇ ਪਤਾ ਨਹੀਂ ਕਦੋਂ ਦਾ ਨਹਾਤਾ ਤੂੰ ਯਾਰ ਮੈਂ ਸਾਬਣ ਨਹੀਂ ਲਾਉਂਦਾ ਤੂੰ ਕੁਛ ਵੀ ਨਹੀਂ ਲਾਉਣਾ ਤੂੰ ਉੱਥੇ ਨਾਲਾ ਯਾਰ ਤੇਰਾ ਮਸਲਾ ਕੀ ਹੈ ਯਾਰ ਤੂੰ ਚੋਰੀ ਸਾਨੂੰ ਆਈ ਸੀ ਕਰੋਨੇ ਨਾ ਨਹੀਂ ਕੀਤੀ ਤੈਨੂੰ ਕਿਹਾ ਨਹੀਂ ਨਹੀਂ ਵਿੱਚ ਬਣਨਾ ਪਿੱਛੇ ਆੜੇ ਮਦਰ ਥੋਟੀ ਮਾਰ ਦੇਣੀ ਆ ਕਿਉਂ ਤੂੰ ਸਿਆਣੇ ਬਾਬੇ ਨੂੰ ਤੰਗ ਕਰਨ ਲਿਆ ਹੋਇਆ ਯਾਰ ਨਹੀਂ ਬਾਬਾ ਮੈਂ ਆ ਪੈਰ ਮਾਰੇ ਧੋ ਲਵਾ ਆ ਪੈਰ ਧੋ ਲੈਂਦੇ ਮਾਰੇ ਜਾਂ ਗੰਦੇ ਹੋ ਗਏ ਤੈਨੂੰ ਕਿਹਾ ਨਹੀਂ ਹਟ ਜਾ ਮੈਂ ਸਿਰਫ ਪੈਰ ਧੋ ਰਿਹਾ ਯਾਰ ਨਹੀਂ ਧੋਣ ਦੇ ਪਾਣੀ ਚੱਲ ਪਾਣੀ ਪੀ ਲੈਂਦੇ ਪਾਣੀ ਖਾਲੀ ਪੀ ਲੈ ਚੱਲਦਾ ਪਾਣੀ ਤੂੰ ਕੀ ਯਾਰ ਪਾਣੀ ਤਾਂ ਬੰਦਾ ਪੀ ਲੈਂਦੇ ਨਾ ਮੁਸਲਮਾਨ ਉਹ ਖਾਲੀ ਪੀ ਲੈ ਚੱਲਦਾ ਪਾਣੀ ਹੁੰਦਾ ਪਾਣੀ ਇੱਥੋਂ ਪਾਣੀ ਪੀ ਲੈਂਦੇ ਮੈਨੂੰ ਚੱਲ ਆ ਪੀ ਪਾਣੀ ਦੇ ਜਿਹੜਾ ਰੇਗਿਸਤਾਨ ਤੋਂ ਆਇਆ ਹੁੰਦਾ ਜਾ ਚੱਲ ਜਾ ਬਾਬਾ ਉਹ ਬਾਬਾ ਹਟਦਾ ਨੀ ਤੂੰ ਹਟਦਾ ਨੀ ਹਟਦਾ ਨੀ ਤੂੰ ਹਟਦਾ ਨੀ ਤੂੰ ਮੈਂ ਤੈਨੂੰ ਦੱਸੀ ਜਾਂਦਾ ਹਟਦਾ ਨੀ ਤੂੰ ਬਾਬਾ
ਆ ਤੇਰੀ ਜੱਦੀ ਪੁਸ਼ਤੀ ਸੋਟੀ ਰੁੜੀ ਜਾਣ ਦਈ ਆ ਉਹਨੇ ਫਲਾ ਮੈਂ ਡਈ ਜਾਣਾ ਬਾਬਾ ਹੁਣ ਤੂੰ ਮੈਨੂੰ ਦੱਸ ਨਹਾਉਣ ਦੇਣਾ ਕਿ ਨਹੀਂ ਦੇਣਾ ਮੈਂ ਨਹੀਂ ਨਹਾਉਣ ਦੇਣਾ ਮੈਂ ਆਹੀ ਡਾਂਗ ਫੇਰਨੀ ਤੈਨੂੰ ਤੂੰ ਹਟਵਾ ਕਿ ਨਹੀਂ ਤੂੰ ਹੇ ਬਾਬੇ ਦਾ ਮੁਕਾਬਲਾ ਕੀਤਾ ਨਹੀਂ ਜਿੱਦਣ ਬਾਬਾ ਤੈਨੂੰ ਲਿੰਬਿਆ ਨਾ ਜਾਂ ਤਾਂ ਬਾਬਾ ਲਿੰਬ ਕੇ ਤੈਨੂੰ ਕਬਰਾਂ ਚੱਲ ਜੂਗਾ ਜਾਂ ਫਿਰ ਤੂੰ ਚੱਲ ਜੂਗਾ ਕਬਰਾਂ ਚ ਬਾਬਾ ਚੱਲ ਹੁੰਦਾ ਨੀ ਮੈਂ ਇੱਥੇ ਬਹਿਣ ਲੱਗਾ ਯਾਰ ਉਹ ਨਹੀਂ ਬਹਿਣਾ ਨੀ ਯਾਰ ਬਹਿਣ ਦਾ ਤਾਂ ਨੀ ਮੈਂ ਇੱਥੇ ਮਾੜਾ ਜਿਹਾ ਬਹਿ ਉਹ ਤੂੰ ਹੌਲੀ ਹੌਲੀ ਸਾਰਾ ਨਹਾਈ ਜਾਣਦੇ ਨਹੀਂ ਮੈਂ ਨਹਾਉਂਦਾ ਤੈਨੂੰ ਕਿਹਾ ਨੀ ਜੇ ਚੱਲਦਾ ਜਿਹੜਾ ਤਲਾਬ ਆ ਜਿਹੜਾ ਚੱਲਦਾ ਤੈਨੂੰ ਮੈਂ ਕਹਿਣ ਦਿਆ ਵਾ ਯਾਰ ਧੱਕੇ ਨਾ ਮਾਰ ਬਾਬਾ ਮੈਂ ਤੈਨੂੰ ਦੱਸ ਜਾਂਦਾ ਜਾ ਚੱਲਦਾ ਤੇਰੇ ਮੈਂ ਕੋਈ ਮਾਰ ਦੇਣੀ ਚੱਲਦਾ ਤੂੰ ਮੇਰੇ ਕੋਲ ਸਿਰ ਖੜਾ ਲੈਣਾ ਵਾ ਤੈਨੂੰ ਦੱਸ ਸਿਰ ਖੜਾ ਲੈਣਾ ਚੱਲਦਾ ਉਹ ਨਹੀਂ ਮੇਰੀ ਗੱਲ ਸੁਣ ਮੈਂ ਨਹੀਂ ਵਿੱਚ ਪਾਣੀ ਆ ਰਹਿਣਾ ਏਦਾਂ ਮੈਂ ਮਾਰਾ ਜਿਹਾ ਪੈਰ ਪਾ ਤੇ ਕਿਹੜਾ ਉੱਥੇ ਮਸਲਾ ਹੈ ਜਾਂਦਾ ਕਿ ਨਹੀਂ ਤੈਨੂੰ ਤੈਨੂੰ ਮੈਂ ਦੱਸਾਂ ਖਲੋ ਜਾ ਤੇਰੀ ਖਲੋਣਾ ਨਹੀਂ ਤੂੰ ਆਏ ਕੀ ਸਿਆਪਾ ਆ ਗਿਆ ਤੂੰ ਨਹੀਂ ਪਤਾ ਨਹੀਂ ਕਿਤੋਂ ਕਿਦੋਂ ਦਾ ਹੋ ਗਿਆ ਹੈ ਜਾ ਚੱਲ ਜਾ ਚੱਲ ਜਾ ਨਾ ਸਖਤ ਤੂੰ ਹੈ ਤੇ ਨਹੀਂ ਸੀ ਬਣ ਗਿਆ ਬਸ ਹੁਣ ਮੇਰੀ ਗੱਲ ਸੁਣ ਹਾਂ ਤੂੰ ਆਪ ਕਿਦੋਂ ਦਾ ਨਹਾਤਾ ਸਹੀ ਦੱਸਣਾ ਮੈਂ ਸਵੇਰੇ ਪੁੱਤ ਨਹਾ ਕੇ ਆਇਆ ਚੱਲ ਜਾ ਤੇ ਫਿਰ ਸਾਨੂੰ ਕਿਉਂ ਨਹੀਂ ਨਹਾਉਣ ਦਿੰਦਾ ਨਹੀਂ ਨਹਾਉਣ ਦੇਣਾ ਜਾਂ ਚੱਲ ਜਾ ਤੂੰ ਆਪ ਇੱਥੇ ਨਹਾਤਾ ਕੇ ਨਹੀਂ ਮੈਂ ਘਰ ਨਾ ਕੇ ਆਇਆ ਘਰ ਤੇ ਤੇਰੇ ਨਲਕਾ ਵੀ ਹੈ ਨਹੀਂ ਝੂਠ ਮਾਰ ਹਾਂ ਘਰ ਨਲਕਾ ਜਾ ਦੇ ਤੋ ਸੀ ਨਲਕਾ ਹੈਗਾ ਯਾਰ ਤੂੰ ਨਹਾਉਣ ਕਿਉਂ ਨਹੀਂ ਤੇਰਾ ਮਸਲਾ ਕੀ ਹੈ ਮੈਂ ਤੇ ਮੈਂ ਤੈਨੂੰ ਨਹੀਂ ਨਹਾਉਣ ਦੇਣਾ ਤੇਰਾ ਮਸਲਾ ਹਾਲਾਤ ਦਾ ਬਾਬਾ ਹੋ ਚੁੱਕ ਹਾਂ ਚੱਲ ਜਾ ਮੈਂ ਤੈਨੂੰ ਕਹਿੰਦਾ ਹੁਣ ਤਾਂ ਤੂੰ